ਮੈਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ। ਮੈਂ ਕਿਉਂ ਕਰਾਵਾਂ ਵਿਆਹ? ਇਹਨੇ ਮੈਨੂੰ ਸ਼ੁਰੂ ਤੋਂ ਜਦੋਂ ਸਾਡੀ ਇਹਨਾਂ ਗੱਲਬਾਤ ਸਟਾਰਟ ਹੋਣ ਲੱਗੀ ਸੀ ਨਾ, ਇਹਨੇ ਮੈਨੂੰ ਇਹ ਕਿਹਾ ਸੀ ਕਿ ਮੈਂ ਆਪਾਂ ਨਹੀਂ ਮਿਲਾਂਗੇ। ਮੈਂ ਕਿਹਾ ਠੀਕ ਆ, ਪ੍ਰੋਮਿਸ ਇਹਨੇ ਕੀਤਾ ਕਿ ਆਪਾਂ ਨਹੀਂ ਮਿਲਾਂਗੇ। ਮੈਂ ਇਸ ਬਾਰੇ ਕਦੇ ਸੋਚਿਆ ਹੀ ਨਹੀਂ। ਆਪੇ ਇਹਨੇ ਮੇਰੇ ਅਕਾਊਂਟ 'ਚ ਪੈਸੇ ਟ੍ਰਾਂਸਫਰ ਕਰੀ ਜਾਣੇ ਤੇ ਹੁਣ ਸਾਰੇ ਮੇਰੇ ਕੋਲ ਬਹਿ ਕੇ ਮੰਗ ਰਿਹਾ ਹੈਗਾ। ਮੇਰੇ ਕਹਿੰਦਾ ਮੇਰੇ ਸਾਰੇ ਪੈਸੇ ਵਾਪਸ ਕਰ। ਕੇਸ ਕਰਾਇਆ ਕਿ ਅਸੀਂ ਤਿੰਨਾਂ ਨੇ ਮਿਲ ਕੇ ਇਹਦੇ ਬਾਈ ਨੇ ਸੰਬੇ ਤੇ ਫਰੋਡ ਕੀਤਾ ਮੇਰੇ ਨਾਲ, ਵਿਆਹ ਦਾ ਮੇਰੇ ਨਾਲ ਲਾਰਾ ਲਾਇਆ ਹੈਗਾ।